ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬੱਚਿਓ ਤੁਹਾਡੇ? ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਆਪਾਂ ਕਰ ਰਹੇ ਸੀ ਦੂਜੀ ਜਮਾਤ ਦੀ ਪੰਜਾਬੀ ਪੁਸਤਕ। ਆਓ ਹੁਣ ਆਪਾਂ 13ਵਾਂ ਪਾਠ ਕਰਨ ਜਾ ਰਹੇ ਹਾਂ, ਕੋਟਲਾ ਛਪਾਕੀ। ਇਹ ਖੇਡ ਹੁੰਦੀ ਹੈ ਜਿੱਥੇ ਗੋਲ ਚੱਕਰ ਬਣਾ ਕੇ ਬੱਚੇ ਬੈਠਦੇ ਨੇ ਤੇ ਇੱਕ ਬੱਚਾ ਛਪਾਕੀ ਲੈ ਕੇ ਇੱਧਰ ਉੱਧਰ ਫਿਰਦਾ ਹੈ ਤੇ ਜਿਹਦੇ ਪਿੱਛੇ ਵੀ ਰੱਖਦੇ ਹੋ ਉਹਨੂੰ ਫਿਰ ਭੱਜਣਾ ਪੈਂਦਾ ਉਸ ਬੰਦੇ ਨੂੰ ਫੜਨ ਲਈ। ਤੇ ਜੇ ਉਸ ਤੋਂ ਪਹਿਲਾਂ ਜਿਹਨੇ ਛਪਾਕੀ ਰੱਖੀ ਹੈ ਉਹ ਉਹਦੀ ਥਾਂ ਆ ਕੇ ਮੰਨ ਲੇ ਤਾਂ ਦੂਜਾ ਬੰਦਾ ਆਊਟ ਹੋ ਜਾਂਦਾ ਹੈ ਤੇ ਉਹਦੀ ਵਾਰੀ ਆ ਜਾਂਦੀ ਹੈ, ਫਿਰ ਉਹਨੂੰ ਕਿਸੇ ਹੋਰ ਪਿੱਛੇ ਛਪਾਕੀ ਰੱਖਣੀ ਪੈਂਦੀ ਹੈ। ਆਓ ਸ਼ੁਰੂ ਕਰਦੇ ਹਾਂ ਬੱਚਿਓ। ਸ਼ਾਮ ਦਾ ਵੇਲਾ ਸੀ। ਪਿੰਡ ਦੇ ਦਰਵਾਜ਼ੇ ਅੱਗੇ ਬੱਚੇ ਇਕੱਠੇ ਹੋ ਰਹੇ ਸਨ। ਰੋਜ਼ ਵਾਂਗ ਉਹ ਅੱਜ ਵੀ ਖੇਡਣਾ ਚਾਹੁੰਦੇ ਸਨ। ਮੁੰਡੇ ਤੇ ਕੁੜੀਆਂ ਹੱਸ-ਹੱਸ ਗੱਲਾਂ ਕਰਨ ਲੱਗ ਪਏ। ਕੋਈ ਕਹਿਣ ਲੱਗਾ ਆਓ ਭੰਡਾ ਭੰਡਾਰੀਆ ਖੇਡੀਏ। ਕੋਈ ਕਹਿੰਦਾ ਆਓ ਲੁੱਕਣ ਮਿੱਟੀ ਖੇਡੀਏ। ਕੁੜੀਆਂ ਕਹਿਣ ਲੱਗੀਆਂ ਨਹੀਂ ਨਹੀਂ, ਸਮੁੰਦਰ ਤੇ ਮੱਛੀ। ਭੋਲੂ ਕਹਿਣ ਲੱਗਾ ਡੂਮਣਾ ਮਖਿਆਲ ਖੇਡ ਲਵੋ। ਜੀਤੀ ਸਭ ਨੂੰ ਚੁੱਪ ਕਰਾਉਂਦੀ ਬੋਲੀ, ਨਹੀਂ ਬਈ, ਅੱਜ ਤਾਂ ਕੋਟਲਾ ਛਪਾਕੀ ਖੇਡਾਂਗੇ। ਸਾਰੇ ਉਸ ਵੱਲ ਵੇਖਣ ਲੱਗ ਪਏ। ਜਦ ਜੀਤੀ ਨੇ ਸਭ ਨੂੰ ਚੁੱਪ ਕਰਾਇਆ ਤੇ ਕਿਹਾ ਨਹੀਂ ਨਹੀਂ, ਅੱਜ ਤਾਂ ਕੋਟਲਾ ਛਪਾਕੀ ਖੇਡਾਂਗੇ, ਤੇ ਸਾਰੇ ਉਸ ਵੱਲ ਵੇਖਣ ਲੱਗ ਗਏ। ਹੋਇਆ ਕੀ ਸੀ ਬੱਚੇ? ਸ਼ਾਮ ਦਾ ਵੇਲਾ ਸੀ। ਬੱਚੇ ਬਾਹਰ ਆ ਗਏ ਸੀ ਪਿੰਡਾਂ 'ਚ, ਜਿਵੇਂ ਇਕੱਠੇ ਹੋ ਜਾਂਦੇ ਨੇ, ਤੇ ਉਹ ਸੋਚ ਰਹੇ ਸੀ ਇਹ ਵੀ ਹੁਣ ਕੀ ਖੇਡਿਆ ਜਾਏ। ਕੋਈ ਕਹਿ ਰਿਹਾ ਸੀ ਲੁੱਕਣ ਮਿੱਟੀ ਖੇਡ ਲੋ, ਕੋਈ ਕਹਿ ਰਿਹਾ ਸੀ ਵੀ ਆਓ ਆਪਾਂ ਸਮੁੰਦਰ ਤੇ ਮੱਛੀ ਖੇਡੀਏ, ਤੇ ਸਾਰੇ ਵੱਖ-ਵੱਖ ਆਪਣੇ ਵਿਚਾਰ ਪ੍ਰਗਟ ਕਰ ਰਹੇ ਸੀ। ਐਨੇ ਨੂੰ ਜੀਤੀ ਆਈ। ਉਹਨੇ ਸਭ ਨੂੰ ਚੁੱਪ ਕਰਾਇਆ ਤੇ ਕਹਿੰਦੀ ਨਹੀਂ ਬਈ, ਅੱਜ ਤਾਂ ਕੁਝ ਹੋ ਜੇ, ਆਪਾਂ ਕੋਟਲਾ ਛਪਾਕੀ ਹੀ ਖੇਡਾਂਗੇ। ਆਓ ਦੇਖਦੇ ਹਾਂ ਅੱਗੇ ਕੀ ਹੋਇਆ। ਭੋਲੂ, ਦੀਪੀ, ਲੱਖੀ, ਕੁੱਕੀ, ਕੋਲਵਾ, ਰਾਣਾ, ਪੰਮੀ ਤੇ ਬਾਕੀ ਸਾਰੇ ਕਹਿਣ ਲੱਗੇ ਹਾਂ ਬਈ ਹਾਂ, ਅੱਜ ਤਾਂ ਕੋਟਲਾ ਛਪਾਕੀ ਹੀ ਖੇਡਾਂਗੇ। ਜੀਤੀ ਖੁਸ਼ ਹੋ ਗਈ ਤੇ ਕਹਿਣ ਲੱਗੀ ਆਓ ਪਹਿਲਾਂ ਦਾਈ ਪੁੱਗ ਲਈਏ। ਆਓ ਫਿਰ ਹੁਣ ਦੱਸੀਏ ਵੀ ਕਿਹਦੀ ਵਾਰੀ ਆਏਗੀ। ਆਓ ਪਹਿਲਾਂ ਦਾਈ ਪੁੱਗ ਲਈਏ। ਸਾਰੇ ਜਣੇ ਗੋਲ ਚੱਕਰ ਬਣਾ ਕੇ ਖੜੋ ਗਏ। ਜੀਤੀ ਆਪਣੇ ਆਪ ਤੋਂ ਸ਼ੁਰੂ ਕਰਕੇ ਸਾਰਿਆਂ ਨੂੰ ਇੰਜ ਗਿਣਨ ਲੱਗੀ। ਕੀ ਕਹਿਣ ਲੱਗੀ? ਟਿੰਗਣ ਮਿੰਗਣ ਤਲੀ ਤਲਿੰਗਣ, ਕਾਲਾ ਪੀਲਾ ਡਕਰਾ, ਗੁੜ ਖਾਵਾਂ ਵੇਲ ਵਧਾਵਾਂ, ਮੂਲੀ ਪਤਰਾ। ਪਤਰਾ ਵਾਲੇ ਘੋੜੇ ਆਏ, ਹੱਥ ਕਨਾਲੀ ਪੈਰ ਕਨਾਲੀ, ਨਿਕਲ ਬਾਲਿਆ ਤੇਰੀ ਵਾਰੀ। ਦਾਈ ਰਾਣੇ ਦੇ ਸਿਰ ਆਈ। ਜੀਤੀ ਨੇ ਆਪਣੀ ਚੁੰਨੀ ਨੂੰ ਵੱਟ ਦੇ ਕੇ ਕੋਟਲਾ ਬਣਾਇਆ ਤੇ ਰਾਣੀ ਨੂੰ ਦਿੱਤਾ। ਬੱਚੇ ਤਾੜੀਆਂ ਮਾਰਦੇ ਇੱਕ ਗੋਲ ਘੇਰੇ ਵਿੱਚ ਧਰਤੀ ਉੱਤੇ ਬੈਠ ਗਏ। ਹੁਣ ਰਾਣੇ ਦੀ ਵਾਰੀ ਆ ਗਈ ਤੇ ਹੁਣ ਬਣਾਉਣਾ ਸੀ ਇੱਕ ਕੋਟਲਾ ਜਿਹੜਾ ਹਰ ਕਿਸੇ ਪਿੱਛੇ ਰੱਖਣਾ ਸੀ। ਤਾਂ ਜੀਤੀ ਨੇ ਕੀ ਕੀਤਾ? ਆਪਣੀ ਚੁੰਨੀ ਨੂੰ ਮੋੜ ਕੇ ਇੱਕ ਕੋਟਲਾ ਤਿਆਰ ਕਰਤਾ। ਬੱਚੇ ਬਹੁਤ ਖੁਸ਼ ਹੋ ਗਏ। ਤਾਲੀਆਂ ਮਾਰਦੇ ਮਾਰਦੇ ਇੱਕ ਗੋਲ ਘੇਰੇ ਵਿੱਚ ਧਰਤੀ ਉੱਤੇ ਬੈਠ ਗਏ। ਸਾਰੇ ਖਿਡਾਰੀ ਘੇਰੇ ਦੇ ਅੰਦਰ ਵੱਲ ਨੂੰ ਮੂੰਹ ਕਰਕੇ ਪੈਰਾਂ ਭਾਰ ਬੈਠ ਗਏ। ਅੰਦਰ ਵੱਲ ਨੂੰ ਮੂੰਹ ਕਰਕੇ ਇੰਜ ਕਰਕੇ ਪੈਰਾਂ ਭਾਰ ਉਹ ਬੈਠ ਗਏ। ਰਾਣਾ ਕੋਟਲਾ ਹੱਥ ਵਿੱਚ ਫੜ ਕੇ ਆਪਣੀ ਦਾਈ ਦੇਣ ਲੱਗਿਆ। ਉਸਨੇ ਕੋਟਲਾ ਆਪਣੇ ਜੱਗੇ ਜਾਂ ਫਿਰ ਕਮੀਜ਼ ਥੱਲੇ ਲੁਕਾ ਲਿਆ ਤੇ ਫਿਰ ਉਹ ਘੇਰੇ ਦੇ ਆਲੇ ਦੁਆਲੇ ਘੁੰਮਣ ਲੱਗਾ। ਸਾਰੇ ਬੱਚੇ ਪਿੱਠਾਂ ਕਰੀ ਝੁਕਨੇ ਹੋਏ ਬੈਠੇ ਸਨ। ਉਹ ਸਾਰੇ ਆਪਣੇ ਪਿੱਠਾਂ ਕਰੀ ਏਦਾਂ ਅੱਗੇ ਨੂੰ ਝੁਕੇ ਹੋਏ ਸਨ, ਪਿੱਛੇ ਨਹੀਂ ਨਾ ਦੇਖਣਾ ਹੁੰਦਾ। ਆਓ ਫਿਰ ਅੱਗੇ ਕੀ ਹੁੰਦਾ ਹੈ। ਰਾਣਾ ਗੋਲ ਚੱਕਰ ਤੇ ਚੱਕਰ ਕੱਢਦਾ ਹੋਇਆ ਗਾਉਂਦਾ ਹੈ, ਕੋਟਲਾ ਛਪਾਕੀ ਜੁਮੇਰਾਤ ਆਈਏ। ਗੋਲ ਘੇਰੇ ਵਿੱਚ ਬੈਠੇ ਸਾਰੇ ਬੱਚੇ ਅੱਗੋਂ ਉੱਤਰ ਦਿੰਦੇ ਨੇ, ਜਿਹੜਾ ਅੱਗੇ ਪਿੱਛੇ ਦੇਖੇ ਉਹਦੀ ਸ਼ਾਮਤ ਆਈਏ। ਰਾਣੇ ਨੇ ਗਾਉਂਦੇ ਗਾਉਂਦੇ ਕਈ ਚੱਕਰ ਲਾਏ। ਬੈਠੇ ਬੱਚੇ ਕੁਸਰ ਮੁਸਰ ਕਰਨ ਲੱਗੇ। ਰਾਣੇ ਨੇ ਅਛੋਪਲੇ ਜਿਹੇ ਕੋਟਲਾ
ਪੰਮੀ ਦੇ ਪਿੱਛੇ ਰੱਖ ਦਿੱਤਾ। ਪੰਮੀ ਨੂੰ ਪਤਾ ਨਾ ਲੱਗਾ। ਰਾਣੇ ਨੇ ਚੱਕਰ ਪੂਰਾ ਕਰਕੇ ਪੰਮੀ ਦੇ ਪਿੱਛੋਂ ਕੋਟਲਾ ਚੁੱਕਿਆ ਤੇ ਉਸਦੀ ਪਿੱਠ ਉੱਤੇ ਮਾਰਨਾ ਸ਼ੁਰੂ ਕਰ ਦਿੱਤਾ। ਪੰਮੀ ਝਟ ਉੱਠ ਦੌੜੀ ਤੇ ਘੇੜੇ ਦੇ ਆਲੇ ਦੁਆਲੇ ਚੱਕਰ ਕੱਟਣ ਲੱਗੀ। ਸਾਰੇ ਬੱਚੇ ਹੱਸਣ ਲੱਗੇ। ਅੱਗੇ ਅੱਗੇ ਪੰਮੀ ਤੇ ਪਿੱਛੇ ਪਿੱਛੇ ਰਾਣਾ। ਪੰਮੀ ਨੂੰ ਕਈ ਕੋਟਲੇ ਖਾਣੇ ਪਏ। ਆਖਰ ਉਸਨੇ ਆਪਣੀ ਥਾਂ ਮੱਲ ਹੀ ਲਈ। ਤਾਂ ਹੋਇਆ ਕਿ ਰਾਣੇ ਨੇ ਚੱਕਰ ਲਾਂਦੇ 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 ਚੁੱਪਚਾਪ ਕਿਸੇ ਨੂੰ ਪਤਾ ਨਾ ਲੱਗਣ ਦੇਣ ਤੇ ਪੰਮੀ ਦੇ ਪਿੱਛੇ ਕੋਟਲਾ ਰੱਖਤਾ। ਜਦ ਉਹਨੇ ਪੰਮੀ ਦੇ ਪਿੱਛੇ ਕੋਟਲਾ ਰੱਖਤਾ, ਪੰਮੀ ਨੂੰ ਫੇਰ ਵੀ ਨਹੀਂ ਪਤਾ ਲੱਗਿਆ ਤੇ ਉਹਨੇ ਕੀ ਕੀਤਾ, ਪੂਰਾ ਇੱਕ ਚੱਕਰ ਲਾ ਲਿਆ ਘੇਰੇ ਦਾ ਰਾਣੇ ਨੇ। ਉਸ ਤੋਂ ਬਾਅਦ ਆ ਕੇ ਜਦ ਉਹਨੇ ਪੰਮੀ ਦੇ ਪਿੱਠ ਤੇ ਮਾਰਿਆ ਵੀ ਤੂੰ ਤਾਂ ਆਊਟ ਹੋ ਗਈ ਹੈ, ਫੇਰ ਪੰਮੀ ਨੂੰ ਪਤਾ ਲੱਗਿਆ। ਉਹ ਜੋ ਦੌੜੀ ਰਾਣਾ ਅੱਗੇ ਅੱਗੇ, ਪੰਮੀ ਪਿੱਛੇ ਪਿੱਛੇ ਗੋਲ ਗੋਲ ਘੁੰਮ ਰਹੇ ਨੇ ਤੇ ਆਖਰ ਚ ਪੰਮੀ ਜਿੱਤ ਗਈ, ਕਿਉਂਕਿ ਵਾਪਸ ਤੋਂ ਜਿਹੜਾ ਵੀ ਪਹਿਲਾ ਥਾਂ ਮੱਲ ਲੇ ਉਹਦੀ ਜਿੱਤ ਹੋ ਜਾਂਦੀ ਹੈ ਤੇ ਪੰਮੀ ਨੇ ਜਿੱਤ ਲਿਆ ਏ। ਫੇਰ ਰਾਣੇ ਦੀ ਵਾਰੀ ਆ ਗਈ। ਰਾਣਾ ਕੋਟਲਾ ਲੈ ਕੇ ਫੇਰ ਦਾਈ ਦੇਣ ਲੱਗਾ ਤੇ ਗਾਉਣ ਲੱਗਾ। ਇਸ ਵਾਰੀ ਉਸਨੇ ਕੋਟਲਾ ਭੋਲੂ ਪਿੱਛੇ ਰੱਖ ਦਿੱਤਾ। ਅਜੇ ਰਾਣਾ ਤੇਜ਼ ਦੌੜਨ ਹੀ ਲੱਗਾ ਸੀ ਕਿ ਭੋਲੂ ਨੂੰ ਝਟ ਪਤਾ ਲੱਗ ਗਿਆ। ਉਹ ਕੋਟਲਾ ਚੁੱਕ ਕੇ ਰਾਣੇ ਦੇ ਪਿੱਛੇ ਦੌੜ ਪਿਆ। 2-3 ਕੋਟਲੇ ਰਾਣੇ ਦੇ ਪਿੱਠ ਉੱਤੇ ਪਏ। ਸਾਰੇ ਖੂਬ ਹੱਸ ਰੌਲਾ ਪਾ ਰਹੇ ਸਨ। ਰਾਣੇ ਨੇ ਚੱਕਰ ਕੱਟ ਕੇ ਭੋਲੂ ਵਾਲੀ ਥਾਂ ਮੱਲ ਲਈ ਤੇ ਨਿਚਲਾ ਹੋ ਕੇ ਬੈਠ ਗਿਆ। ਹੁਣ ਰਾਣਾ ਜਿੱਤ ਗਿਆ ਕਿਉਂਕਿ ਉਹ ਭੋਲੇ ਦੀ ਥਾਂ ਜਾ ਕੇ ਬੈਠ ਗਿਆ। ਅੱਗੇ ਕੀ ਹੁੰਦਾ? ਹੁਣ ਭੋਲੂ ਕੋਟਲਾ ਲੈ ਕੇ ਦਾਈ ਦੇਣ ਲੱਗਾ। ਸਾਰੇ ਚੌਕਸ ਹੋ ਗਏ, ਐਨ ਹੁਸ਼ਿਆਰ ਹੋ ਗਏ। ਹਰ ਕੋਈ ਟੇਡਾ ਵੇਖ ਕੇ ਆਪਣੇ ਪਿੱਛੇ ਕੋਟਲੇ ਦੀ ਦਾਈ ਦੇਣ ਦੀ ਉਡੀਕ ਕਰਨ ਲੱਗਾ। ਹਰ ਕੋਈ ਪਿੱਛੇ ਦੇਖ ਰਿਹਾ ਸੀ ਵੀ ਹੁਣ ਕਦ ਮੇਰੇ ਪਿੱਛੇ ਆਏਗਾ ਕੋਟਲਾ, ਕਦ ਮੈਂ ਭੱਜਾਂਗਾ ਭੋਲੇ ਪਿੱਛੇ, ਭੋਲੂ ਪਿੱਛੇ। ਫੇਰ ਕੀ ਹੁੰਦਾ? ਜਿੰਨੀ ਦੇਰ ਉਹ ਦੌੜਦੇ ਗਏ ਸਾਰੇ ਬੱਚੇ ਗਾਉਂਦੇ ਰਹੇ। ਭੋਲੂ ਚੱਕਰ ਲਾ ਰਿਹਾ ਸੀ ਤੇ ਗਾ ਰਿਹਾ ਸੀ, ਕੋਟਲਾ ਛਪਾਕੀ ਜੁਮੇ ਰਾਤ ਆਈ ਹੈ। ਤੇ ਅੱਗੋਂ ਸਾਰੇ ਬੱਚੇ ਉੱਚੀ ਉੱਚੀ ਕੀ ਜਵਾਬ ਦਿੰਦੇ ਉਸ ਗੱਲ ਦਾ? ਜਿਹੜਾ ਅੱਗੇ ਪਿੱਛੇ ਦੇਖੇ ਜੀ ਉਹਦੀ ਸ਼ਾਮਤ ਆਈ ਏ। ਹੁਣ ਦੇਖੋ, ਭੋਲੂ ਆਊਟ ਹੋ ਗਿਆ ਸੀ, ਭੋਲੂ ਦੀ ਵਾਰੀ ਆ ਗਈ ਸੀ ਤੇ ਹੁਣ ਉਹਨੇ ਆਪਣੇ ਚੱਕਰ ਲਾਣੇ ਸ਼ੁਰੂ ਕਰਤੇ ਤੇ ਨਾਲ ਹੀ ਸਾਰੇ ਬੱਚੇ ਗੀਤ ਗਾ ਰਹੇ ਸੀ, ਕੋਟਲਾ ਛਪਾਕੀ ਜੁਮੇ ਰਾਤ ਆਈ ਏ, ਜਿਹੜਾ ਅੱਗੇ ਪਿੱਛੇ ਦੇਖੇ ਉਹਦੀ ਸ਼ਾਮਤ ਆਈ ਏ। ਅੱਗੇ ਕੀ ਹੁੰਦਾ? ਭੋਲੂ ਚਾਹੁੰਦਾ ਸੀ ਕਿ ਉਹ ਜਿਸ ਪਿੱਛੇ ਕੋਟਲਾ ਰੱਖੇ ਉਸ ਦਾ ਕਿਸੇ ਨੂੰ ਪਤਾ ਨਾ ਲੱਗੇ। ਉਸਨੇ ਗਾਉਂਦੇ ਗਾਉਂਦੇ ਕਈ ਚੱਕਰ ਲਾਏ ਤੇ ਖੇਡ ਮੱਗਦੀ ਰਹੀ ਤੇ ਉਹ ਨਹੀਂ ਚਾਹੁੰਦਾ ਸੀ ਵੀ ਹੁਣ ਉਹ ਜਿਹਦੇ ਪਿੱਛੇ ਵੀ ਕੋਟਲਾ ਰੱਖੇ ਉਹਨੂੰ ਪਤਾ ਲੱਗੇ। ਤਾਂ ਉਹ ਚੱਕਰ ਲਾਂਦਾ ਰਿਹਾ ਤੇ ਖੇਡ ਅੱਗੇ ਵੱਧਦੀ ਰਹੀ। ਇਸ ਵਾਰੀ ਕੋਟਲਾ ਜੀਤੀ ਪਿੱਛੇ ਪਿਆ ਸੀ। ਜੀਤੀ ਨੂੰ ਝਟ ਹੀ ਪਤਾ ਲੱਗ ਗਿਆ। ਉਹ ਕੋਟਲਾ ਚੁੱਕ ਕੇ ਤੇਜ਼ ਦੌੜੀ। ਅੱਗੇ ਅੱਗੇ ਭੋਲੂ ਤੇ ਪਿੱਛੇ ਪਿੱਛੇ ਜੀਤੀ। ਸਾਰੇ ਹੱਸ ਰੌਲਾ ਪਾ ਰਹੇ ਸਨ। ਕੋਟਲਾ ਖਾਣ ਤੋਂ ਪਹਿਲਾਂ ਹੀ ਭੋਲੂ ਚੱਕਰ ਕੱਟ ਕੇ ਜੀਤੀ ਦੀ ਥਾਂ ਉੱਤੇ ਆ ਬੈਠਾ। ਹੁਣ ਭੋਲੂ ਨੇ ਕੀ ਕੀਤਾ? ਜੋਂ ਦੌੜਿਆ ਤੇ ਪੂਰਾ ਗੋਲਾ ਕੱਟ ਕੇ ਜੀਤੀ ਉਹਨੂੰ ਫੜ ਨਹੀਂ ਪਾਈ ਤੇ ਉਹ ਜੀਤੀ ਦੀ ਥਾਂ ਆ ਕੇ ਬੈਠ ਗਿਆ। ਹੁਣ ਜੀਤੀ ਮੁੜ ਦਾਈ ਦੇਣ ਲੱਗੀ ਤੇ ਚੱਕਰ ਲਾਉਣ ਲੱਗੀ। ਕਦੇ ਹੌਲੀ ਤੇ ਕਦੇ ਤੇਜ਼ ਦੌੜਦੀ ਹੋਈ ਜੀਤੀ ਗਾਉਣ ਲੱਗੀ। ਹੁਣ ਉਹ ਕੀ ਗਾਉਣ ਲੱਗੀ? ਹੁਣ ਜੀਤੀ ਦੀ ਵਾਰੀ ਆ ਗਈ। ਉਹ ਗਾਉਣ ਲੱਗੀ, ਕੋਟਲਾ ਛਪਾਕੀ ਜੁਮੇ ਰਾਤ ਆਈ ਏ, ਜਿਹੜਾ ਅੱਗੇ ਪਿੱਛੇ ਦੇਖੇ ਉਹਦੀ ਸ਼ਾਮਤ ਆਈ ਏ। ਜੀਤੀ ਤਾਂ ਇਹ ਕਹਿ ਰਹੀ ਸੀ, ਕੋਟਲਾ ਛਪਾਕੀ ਜੁਮੇ ਰਾਤ ਆਈ ਏ, ਤੇ ਅੱਗੋਂ ਸਾਰੇ ਬੱਚੇ ਉੱਚੀ ਉੱਚੀ ਆਵਾਜ਼ ਵਿੱਚ ਗਾ ਰਹੇ ਸੀ, ਜਿਹੜਾ ਅੱਗੇ ਪਿੱਛੇ ਦੇਖੇ ਉਹਦੀ ਸ਼ਾਮਤ ਆਈ ਏ। ਅੱਗੇ ਹਰ ਕੋਈ ਆਪਣੀ ਦਾਈ ਦੀ ਤਾਕ ਵਿੱਚ ਸੀ। ਇੰਜ ਖੇਡ ਚਲਦੀ ਰਹੀ ਤੇ ਬੱਚੇ ਆਨੰਦ ਮਾਣਦੇ ਰਹੇ ਤੇ ਇੰਜ ਕਰਕੇ ਖੇਡ ਅੱਗੇ ਤੁਰਦੀ ਰਹੀ ਤੇ ਬੱਚੇ ਆਨੰਦ ਮਾਣਦੇ ਰਹੇ। ਆਓ ਬੱਚਿਓ, ਆਪਾਂ ਵੀ ਆਨੰਦ ਮਾਣੀਏ। ਅੱਗੇ ਪਾਠ ਅਭਿਆਸ ਕਰਦੇ ਹਾਂ। ਠੀਕ ਉੱਤਰ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਪਹਿਲੀ ਵਾਰੀ ਕਿਸ ਦੇ ਸਿਰ ਆਈ? ਦੇਖੋ,
दाई राणे दे सिर आई। जीती ने कोटला किस चीज दा बनाया? जीती ने अपनी चुन्नी नू वट दे के कोटला बनाया चुन्नी दा। बच्चे किस वेले कोटला छपाकी खेडे? शाम दा वेला, शाम वेले। राणे ने कोटला किस दे पीछे रख? राणे ने कोटला पम्मी दे पीछे रख दिता। ठीक शब्द चुन के खाली थावां भरो। पहला, जीती ने पंडा पंडारिया खेड खेडन लई कहा या कोटला छपाकी? जीती ने कोटला छपाकी। खेड खेडन लई कहा। आ वेखो, जीती सब नू चुप कराउण दी बोली, नहीं बई अज तक कोटला छपाकी खेडांगे। पंतरां वाले घोड़े आए या हाथी आए? आ वेखो, घोड़े आए। राणे ने कोटला झग्गे थल्ले लुका लिया या पजामे थल्ले? आ देखो, झग्गे थल्ले यानी कि कमीज। कोटला छपाकी काली रात आई है या जुम्मे रात आई है? जुम्मे रात। आ वेखो, कोटला छपाकी जुम्मे रात आई है। सारे बच्चे हसन लगे या रोन लगे? सारे बच्चे हसन लगे। सारे बच्चे हसन लगे। हेठ लिखे प्रश्नां दे उत्तर दिओ। पहला, इस पाठ विच आया खेडा दे नां लिखो। आ देखो केड़े केड़े ने? पंडा पंडारियां, लुक्कन मिट्ठी, समुद्र ते मच्छी, डूमना, मखियाल ते कोटला छपाकी। पंडा पंडारियां, लुक्कन मिट्टी, समुद्र ते मच्छी, डूमना, मखियाल ते एक होर है कोटला छपाकी। दूजा, कोटला छपाकी खेडन लई किसने कहा? जीती सब नू चुप कराउंदी बोली, अज तक कोटला छपाकी खेडांगे। जीती ने कोटला छपाकी खेडन लई कहा। अगला, पहला दाई किस दे सिर आई? दाई राणे दे सिर आई। पहली दाई राणे दे सिर आई। जीती ने कोटला किस चीज दा बनाया? जीती ने अपनी चुन्नी नू वट दे के कोटला बनाया। जीती ने कोटला अपनी चुन्नी नू वट दे के बनाया। कोटला छपाकी खेडण वेले बच्चे की गाउंदे हन? ओ गाउंदे ने, कोटला छपाकी जुमे रात आईए, जेड़ा अगे पीछे देखे उसदी शामत आईए। कोटला छपाकी जुमे रात आईए, जेड़ा
ਅੱਗੇ ਪਿੱਛੇ ਵੇਖੇ, ਉਹਦੀ ਸ਼ਾਮਤ ਆਈ ਏ। ਮਿਲਾਨ ਕਰੋ। ਭੰਡਾ, ਭੰਡਾਰੀਆਂ। ਕੋਟਲਾ, ਛੁਪਾਕੀ। ਆਲੇ ਦੁਆਲੇ। ਇੰਗਣ, ਮਿੰਗਣ। ਅੱਗੇ ਲਿਖਿਆ ਹੈ ਅੱਖਰ ਉਹੀ ਸ਼ਬਦ ਨਵੇਂ। ਰੋਜ਼ ਦਾ ਕੀ ਬਣ ਜਾਏਗਾ? ਜੋਰ। ਤੇਰੀ, ਇਹਦਾ ਬਣ ਜਾਏਗਾ ਰੇਤੀ। ਪੁੱਠੇ ਕਰਤੇ ਨਾ ਅੱਖਰ। ਜੀਤੀ, ਤੀਜੀ। ਰਾਤ, ਤਾਰ। ਵਾਰੀ, ਰਾਵੀ। ਪੜੋ ਅਤੇ ਸਮਝੋ। दाई यानी कि वारी या मिट्टी, झग्गा यानी कि कमीज या कुर्ता, शामत यानी कि मुसीबत, विपता। आनंद, खुशी। अछोलपले यानी हौली जेहे। चौकस, चौकन्ने, सावधान। ताक, झांक या उड़ीक विच। निचला यानी कि टिक्के या बिना हरकत तो या चुपचाप। ਅੱਗੇ ਨੇ ਕੁਝ ਹੋਰ ਲੋਕ ਖੇਡ। ਆਓ ਇਹਨਾਂ ਦੇ ਨਾਂ ਲਿਖੀਏ। ਆ ਕੁੜੀਆਂ ਸਾਰੀਆਂ ਇਕੱਠੀ ਰਲ ਕੇ ਖੇਡ ਰਹੀਆਂ ਨੇ ਸਟੈਪੂ। ਮੁੰਡੇ ਖੇਡ ਰਹੇ ਨੇ ਫਿਰਕੀ ਨਾਲ। ਇੱਥੇ ਸਾਰੇ ਖੇਡ ਰਹੇ ਨੇ ਪਿੱਠੂ, ਗਰਮ, ਜਾਂ ਇਹਨੂੰ ਕਹੀਦਾ ਹੈ ਪਿੱਠੂ ਕੈਮ। ਇੱਥੇ ਬੱਚੇ ਖੇਡ ਰਹੇ ਨੇ ਗੁੱਲੀ, ਡੰਡਾ। ਠੀਕ ਹੈ ਬੱਚਿਓ, ਮੈਂ ਉਮੀਦ ਕਰਦੀ ਹਾਂ ਤੁਸੀਂ ਇਹ ਖੇਡ ਜ਼ਰੂਰ ਖੇਡੇ ਹੋਣੇ। ਹੁਣ ਆਪਾਂ ਅਗਲੀ ਕਲਾਸ 'ਚ ਮਿਲਾਂਗੇ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖਿਓ।